हाँ जी, सत श्री अकाल सारिਆਂ ਦਾ ਵੁੱਡ ਵਰਕਰ ਸਾਰਿਆਂ ਨੂੰ ਸਵਾਗਤ है। ਅੱਜ ਆਪਾਂ LCD कैबिनेट डिजाइन देखेंगे ਤੇ ਸਾਰੇ डिजाइन काफ़ी ਵਧੀਆ ਲੈ ਕੇ ਆਏ ਆਪਾਂ। ਇਸ ਤਰ੍ਹਾਂ ਇਹ ਕਾफ़ी ਵਧੀਆ ਸਨਮਾइका ਲਾਏ ਗਏ ਇਸ ਤੇ ਇਹਦੇ ਵਿੱਚ ਪ੍ਰੂਫ ਸੱਟ ਕੇ ਫੱਟੀਆਂ ਲਾਈਆਂ ਹੋਈਆਂ ਨੇ 1.5 ਇੰਚ ਦੀਆਂ ਤੇ ਲਾਈਟਿੰਗ ਕਾफ़ी ਵਧੀਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਆਪਣੀ ਜਗ੍ਹਾ ਦੇ ਹਿਸਾਬ ਨਾਲ ਆਪਾਂ ਕਰਵਾ ਸਕਦੇ ਹਾਂ। ਬੈਡਰੂਮ ਦੇ ਵਿੱਚ ਲੌਬੀ ਦੇ ਵਿੱਚ ਜਿਸ ਟਾਈਪ ਆਪਣੇ ਬਣਾਉਣਾ ਹੋਵੇ ਤੇ ਆਹ ਕਾफ़ी ਵਧੀਆ ਵਾਲਪੇਪਰ ਲਗਾਇਆ ਗਿਆ ਪਿੱਛੇ। जी अज की वीडियो किस तरह की लगी कमेंट करके जरूर दस्यो। जो भी अपने चैनल ते पहली बारी आया अपने चैनल नूं सबसक्राइब करो। वीडियो देखने लई सारिआं दा धन्नवाद।